साओ की अच्छा रस्तो की अच्छा टटरी हां जी दुन्ने दा कोट माशाल्लाह मंडेर ठीक है बुग्गर अच्छा लोहा खेड़ा हां जी अल्लाह शांत होया सारे दुन्ने कोटियां ने करे अच्छा हमला करे उन्होंने अच्छा बड़ा जोर शोर नाल अच्छा ते 12 बंदे उन्होंने मार गए अच्छा सानू खैर रही सारे उसे जांदे पर फिर हमला हो गया उसे साढ़े को एक तोप सी फिरोजपुरी अच्छा वो फायर मारा गड्डी नू हां जी गड्डी तबाह हो गई घेरा पाया था सारे पिंड नू अच्छा बाहर निकल गए थे बंदे नस के जनानिया नू बढ़ रहे थे उन्होंने मारिया वो पांच पांच छे छे लाशा फिर उन्होंने हेठ से देखिया ना उस रातों रात निकले हैं दसका पिंड था अच्छा उसे चले गए उधरों बारिश ने घेर लिया उधरों उन्होंने फायरिंग खोलती अच्छा चार बंदे उन्होंने सरदारा का पिंड था अच्छा चार बंदे उन्होंने मारते क्यों बारिश पैंदी थी नेरी रात थी कोई पता नहीं लगता था अद्धा काफला अगे निकल गया अद्धा उठे किठे गया अच्छा फौज अगे फिर कड़ी बात थी हाँ बिल्कुल तो असला देता सानू बाहर कढ़ लिया सही पिंड वाले बैठे रहन से सानू बाहर कढ़ लिया शाम के 4 बजे उन्होंने फिर खोलता सही है फिर कोई पता नहीं लगे कोई किधर गया किधर नहीं गया किधर नहीं गया ससियां ने कहा इतने बह जाओ थोड़ा वारस कोई नहीं है सवाए रब दे सही है तो पिछों काफला आ रहा है हाँ जी 6 दिन उसे भुख कट्टी अच्छा 6 दिन पिछे कट्टी 12 दिन 9 दिन 9 दिन पिछे कट्टी 6 दिन उसे कट्टी 6वें दिन काफला रलिया बाल साहब शहीद हो गया एक चाची शहीद हो गई थी उन्होंने सिखा ने की शहीद की थी वो तो पिंड एक दादी जी औलाद था एक दादी की औलाद जिन्हें भी राजपूत थे ना हाँ जी सारे एक दादी की औलाद सही है साढ़े को असला कोई नहीं था साड़ी बेबा हो गई मैं उड़े खड़ा इतने गोलियां कर दी रही ना अं सिर के उपर ही लंघनिया नहीं ना वो रब रखने वाला कोई मेरे उपर ही लंघ के जाके बंदे मारे ना अच्छा वो ना बख्ती है सारा उस वक्त मरण तो असं नहीं डरते अच्छा सानू मरन की कोई परवाह नहीं थी क्यों ये था भी हूं ना मरे घड़ी मरे घड़ी न मरे कल मरे लगे था ग्रनेड एक इतने नमाज पढ़ रहे थे अच्छा शाम की बस उन्होंने को ग्रनेड से ना फौजियों को हाँ जी 2 ग्रनेड एक इतने लगे अस्सलाम वालेकुम वालेकुम सलाम बाबा की हाल है ठीक हो अल्लाह दी खैर सेहत ठीक है सब तो पहला सानू अपना नाम दसो तुहाडा नाम की है अजीज अहमद अजीज अहमद ते वाला साहब दा की नाम जे हां वाला साहब दा कासम अली कासम अली ते दादे दा की नाम जे दादे दा हां जी दादे रहमत अली रहमत अली ते अपना पिंड केड़ा सी इंडिया दे विच तकीपुर तकीपुर इनु जिला केड़ा पेंदा ही रियासत नाभा अच्छा ते तहसील तहसील भी ਉਹੀ ਨਾਭਾ ਹੀ ਆ ਅੱਛਾ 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 ਥਾਣਾ ਧਨੌਲਾ ਧਨੌਲਾ ਪੈਂਦਾ ਸੀ ਧਨੌਲਾ ਥਾਣਾ ਅੱਛਾ ਅੱਛਾ ਇਸ ਪਿੰਡ ਦੇ ਨਾਲ ਕੋਈ ਪਿੰਡ ਨਾਂ ਯਾਦ ਨੇ ਕਿਹੜੇ ਕਿਹੜੇ ਲੱਗਦੇ ਸਨ ਉੱਥੇ ਹਾਂਜੀ ਬੜੇ ਯਾਦ ਨੇ ਕਿਹੜੇ ਕਿਹੜੇ ਲੱਗਦੇ ਹਨ ਸੌ ਕੀ ਅੱਛਾ ਰਤੋ ਕੀ ਅੱਛਾ ਟਟਰੀ ਹਾਂਜੀ ਦੁੰਨੇ ਦਾ ਕੋਟ ਮਾਸ਼ਾਅੱਲਾ ਮੰਡੇਰ ਠੀਕ ਹੈ ਬੁੱਗਰ ਅੱਛਾ ਲੋਹਾ ਖੇੜਾ ਹਾਂਜੀ ਲੰਗਵਾਲ ਹਾਂਜੀ ਦੂਜੇ ਪਾਸੇ ਫਿਰ ਮੰਡੇਰ ਆ ਗਏ ਠੀਕ ਹੈ तेरा राजिया अंधेर तोगाल वाह अपना जेड़ा पिंड सी तुहाडा तकीपुर हाँ जी तकीपुर जेड़ा ही उहदे विच किन्ने घर मुसलमाना दे ने ते किन्ने हिंदुआं दे हन हिंदू उसे कोई नहीं चूड़े थे सिर्फ अच्छा 5-6 घर चूड़िया दे रखे अच्छा पिंड वालों ने बाकी सारे राजपूतों ने राजपूतों ने बाकी कमी थे क्योर भी थे लोहार भी थे कमियार भी थे मरासी भी थे ਤੁਹਾਡੀ ਕੌਮ ਜਿਹੜੀ ਉਹ ਰਾਜਪੂਤ ਹੈ ਜੀ ਹਾਂ ਚੌਹਾਨ ਕੇ ਕਿਹੜੀ ਗੋਤ ਹੈ ਸਾਡੀ ਕੌਮ ਪੱਟੀ ਹੁਣ 9 ਪੱਟੀ ਪਿਆ ਹੈ ਸਾਡਾ ਗੋਤ ਹੈ ਅਸਲ ਅੱਛਾ ਠੀਕ ਹੈ ਜਦੋਂ ਤੁਸੀਂ ਬਾਬਾ ਜੀ ਜਦੋਂ ਵੰਡ ਹੋਈ ਹੈ ਜੀ ਪਾਰਟੀਸ਼ਨ ਹੋਈ ਹੈ ਪਾਕਿਸਤਾਨ ਬਣਿਆ ਜੀ ਉਸ ਵਕਤ ਤੁਹਾਡੀ ਉਮਰ ਕਿੰਨੀ ਸੀ ਉਸ ਵਕਤ ਕੋਈ ਪਤਾ ਨਹੀਂ ਵੰਡ ਜਿਸਲੇ ਹੋਈ ਹੈ ਵੰਡ ਤਾਂ ਹੋਈ ਹੈ ਮੇਰਾ ਖਿਆਲ ਹੈ 47 ਦੇ ਵਿੱਚ 47 'ਚ ਹਾਂਜੀ ਕਿੰਨੀ ਉਮਰ ਸੀ ਤੁਹਾਡੀ 47 ਦੇ ਵਿੱਚ 15 ਸਾਲ 16 ਹੋਣੀ ਹੈ ਅੱਛਾ ਅੱਛਾ ਮਾਸ਼ਾਅੱਲਾ ਜਵਾਨ ਹੋ ਕੇ ਗਏ ਤੁਹਾਨੂੰ ਦਰ ਸ਼ਾਇਦ ਯਾਦ ਹੈ ਤੇ ਇਹ ਜਿਹੜਾ ਉੱਥੋਂ ਜਦੋਂ ਆਏ ਹੋ ਜੀ ਤੇ ਕੀ ਉੱਥੇ ਕੋਈ ਮਤਲਬ ਕਿ ਤੁਹਾਡੇ ਨਾਲ ਕੋਈ ਵਾਕਿਆ ਗੁਜ਼ਰਿਆ ਕਿ ਸਹੀ ਸਲਾਮਤ ਆ ਗਏ ਜਾਂ ਕੋਈ ਰਾਜ ਕੋਈ ਹੋਇਆ ਮਾਮਲੇ ਸਾਡੇ ਨਾਲ ਬੜਾ ਕੁਝ ਹੋਇਆ ਅੱਛਾ
ਦੱਸੋ ਫਿਰ ਕੀ ਹੋਇਆ? ਪਹਿਲਾ ਚਾਂਸ ਹੋਇਆ ਸਾਡੇ ਨਾਲ, ਦੋਨੇ ਕੋਟੀਆਂ ਨੇ ਕਰਿਆ। ਅੱਛਾ। ਹਮਲਾ ਕਰਿਆ ਉਹਨਾਂ ਨੇ। ਅੱਛਾ। ਬੜਾ ਜ਼ੋਰ ਸ਼ੋਰ ਨਾਲ। ਅੱਛਾ। ਅਤੇ 12 ਬੰਦੇ ਉਹਨਾਂ ਨੇ ਮਰ ਗਏ। ਅੱਛਾ। ਸਾਨੂੰ ਖੈਰ ਲਈ ਸਾਰਿਆਂ ਨੂੰ। ਦੂਸਰਾ ਹਮਲਾ ਫਿਰ ਬੜਬਰ ਪਿੰਡ ਥਾ, ਉੱਥੇ ਬਾਕੀ ਦੇ ਅਸੀਂ। ਅੱਛਾ। ਉੱਥੇ ਜਾਂਦਿਆਂ ਫਿਰ ਫਿਰ ਹਮਲਾ ਹੋ ਗਿਆ। ਉੱਥੇ ਸਾਡੇ ਕੋਲ ਇੱਕ ਤੋਪ ਸੀ ਫਿਰੋਜ਼ਪੁਰੀ। ਅੱਛਾ। ਉਹਦਾ ਫਾਇਰ ਮਾਰਿਆ ਗੱਡੀ ਨੂੰ। ਹਾਂਜੀ। ਗੱਡੀ ਤਬਾਹ ਹੋ ਗਈ ਜੀ, ਨੱਸ ਗਏ। ਠੀਕ ਹੈ। ਅਤੇ ਉੱਥੋਂ ਚੱਲੇ ਆ ਗਏ ਹੋਟਲੇ। ਹਾਂਜੀ। ਹੋਟਲੇ ਜਾਂਦੇ ਆਉਂਦਿਆਂ ਨੂੰ ਘੇਰਾ ਪਾਇਆ ਸੀ ਸਾਰੇ ਪਿੰਡ ਨੂੰ। ਅੱਛਾ। ਬਾਹਰ ਨਿਕਲ ਗਏ ਸੀ ਬੰਦੇ ਨੱਸ ਕੇ, ਜਨਾਨੀਆਂ ਨੂੰ ਵੱਢ ਰਹੇ ਸੀ। ਉਹਨਾਂ ਨੂੰ ਮਾਰਿਆ, ਉਹ ਪੰਜ ਪੰਜ ਛੇ ਛੇ ਲਾਸ਼ਾਂ ਫਿਰ ਉਹਨਾਂ ਨੇ ਹੇਠ 'ਤੇ ਦੇਖੀਆਂ ਨਾ। ਉੱਥੇ ਹੀ ਉਸੇ ਰਾਤੋਂ ਰਾਤ ਨਿਕਲੇ ਹੈ, ਦਸਕਾ ਪਿੰਡ ਦਾ। ਅੱਛਾ। ਉੱਥੇ ਚਲੇ ਗਏ। ਅੱਛਾ। ਉੱਥੇ ਜਾ ਕੇ ਅੱਗੋਂ ਬਾਰਿਸ਼ ਵੀ ਉਤਰ ਗਈ। ਹਾਂਜੀ। ਫੌਜ ਵੀ ਆ ਗਈ। ਹਾਂਜੀ। ਪਟਿਆਲੇ ਦੀ। ਹਾਂਜੀ। ਅਸੀਂ ਤਾਂ ਸਾਨੂੰ ਕੱਢਣ ਵਾਸਤੇ ਸੀ। ਹਾਂਜੀ। ਉੱਧਰੋਂ ਬਾਰਿਸ਼ ਨੇ ਘੇਰ ਲਏ, ਉੱਧਰੋਂ ਉਹਨਾਂ ਨੇ ਫਾਇਰਿੰਗ ਖੋਲ੍ਹਤੀ। ਅੱਛਾ। ਚਾਰ ਬੰਦੇ ਉਹਨਾਂ ਦੇ, ਸਰਦਾਰਾਂ ਦਾ ਪਿੰਡ ਦਾ। ਅੱਛਾ। ਚਾਰ ਬੰਦੇ ਉਹਨਾਂ ਨੇ ਮਾਰਤੇ। ਉੱਥੇ ਸਾਡਾ ਫਿਰ ਬੜਾ ਨੁਕਸਾਨ ਹੋਇਆ, ਕਿਉਂ ਬਾਰਿਸ਼ ਪੈਂਦੀ ਸੀ, ਹਨੇਰੀ ਰਾਤ ਸੀ, ਕੋਈ ਪਤਾ ਨਹੀਂ ਲੱਗਦਾ। ਅੱਧਾ ਕਾਫਲਾ ਅੱਗੇ ਨਿਕਲ ਗਿਆ, ਅੱਧਾ ਉੱਠੇ ਕਿੱਥੇ ਗਿਆ। ਅੱਛਾ। ਜਿਹੜਾ ਉੱਥੇ ਟਿਕਿਆ ਫਿਰ ਉਹਦੇ ਪਾ, ਮੇਰਾ ਖਿਆਲ ਹੈ ਕੋਈ ਦਿਹਾੜੀ ਲੰਘਦੀ ਸੀ ਨਹੀਂ, ਰੋਜ਼ ਹਮਲਾ ਹੁੰਦਾ ਤਾ, ਰੋਜ਼ ਹਮਲਾ ਹੁੰਦਾ ਤਾ। ਤਕਰੀਬਨ ਮੇਰਾ ਖਿਆਲ ਪੂਰਾ ਮਹੀਨਾ ਡੇਢ ਹੁੰਦੇ ਰਹੇ ਗੀ। ਸਹੀ ਹੈ। ਸ਼ਿਕਰ ਦੇ ਫੌਜ ਗਈ ਹੈ ਪਟਿਆਲੇ ਦੀ। ਇਹ ਜਾ ਕੇ ਕਿਹਾ ਸਾਨੂੰ, ਫੌਜ ਆ ਗਈ ਦੇਖ ਲਓ, ਅਤੇ ਮੋਰਚੇ ਸਾਡੇ ਆਲੇ ਦੁਆਲੇ ਮੱਲੇ ਗਏ ਸਭ। ਹਾਂਜੀ। ਅਤੇ ਅਸਲਾ ਦੇ ਦਿਓ, ਤੁਹਾਨੂੰ ਗੱਡੀ ਚਾੜਾਂਗੇ। ਠੀਕ ਹੈ। ਫੌਜ ਅੱਗੇ ਫਿਰ ਕਿਹੜੀ ਬਾਤ ਸੀ? ਹਾਂ ਬਿਲਕੁਲ। ਅਤੇ ਅਸਲਾ ਦੇ ਤਾ, ਸਾਨੂੰ ਬਾਹਰ ਕੱਢ ਲਿਆ। ਸਹੀ। ਉਹ ਪਿੰਡ ਵਾਲੇ ਬੈਠੇ ਰਹਿਣ ਅਤੇ ਸਾਨੂੰ ਬਾਹਰ ਕੱਢ ਲਿਆ। ਤਲਾਸ਼ੀ ਲਈਏ ਫਿਰ 6 ਦਿਨ। ਹਾਂਜੀ। ਕੋਈ ਪੈਸਾ, ਕੋਈ ਕੱਪੜਾ, ਕੁਛ ਨਹੀਂ ਛੱਡਿਆ ਹੈ। ਠੀਕ ਹੈ। 6 ਦਿਨ ਕਹਿਣ, ਅਸੀਂ ਕਿਹਾ ਸਾਨੂੰ ਕੋਟਲੇ ਭੇਜ ਦਿਓ। ਠੀਕ ਹੈ। ਉਹਨਾਂ ਕਿਹਾ ਬੁਲਾਡੇ ਜਾਓ। ਠੀਕ ਹੈ। ਬੁਲਾਡੇ ਸਾਨੂੰ ਰੋਜ਼ ਖਬਰ ਮਿਲਦੀ ਵੀ ਗੱਡੀ ਚੱਲਦੀ ਹੈ ਲਾਈਨ ਪਰ। ਠੀਕ ਹੈ। ਜਦ ਵੀ ਕਾਫਲਾ ਆਉਂਦਾ ਫੌਰੀ ਤੌਰ 'ਤੇ ਅੱਗੇ ਆ ਜਾਂਦੇ ਨੇ, ਉਹ ਮਾਰਦੇ ਨੇ। ਅੱਛਾ। ਇੱਕ ਸ਼ਾਮ ਦੇ 4 ਵਜੇ ਉਹਨਾਂ ਨੇ ਫਿਰ ਖੋਲ੍ਹਤਾ। ਸਹੀ ਹੈ। ਫਿਰ ਕੋਈ ਪਤਾ ਨਹੀਂ ਲੱਗਿਆ ਕੋਈ ਕਿੱਧਰ ਗਿਆ, ਕਿੱਧਰ ਨਹੀਂ ਗਿਆ, ਕਿੱਧਰ ਨਹੀਂ ਗਿਆ। ਉਹਨੇ ਅੱਗੇ ਫਿਰ ਸਾਡਾ ਸਾਡਾ ਕੋਈ 3-4 ਹਜ਼ਾਰ ਜੀ ਸਾ, ਉਹਦੇ ਪਰ ਵੀ ਹਮਲਾ ਹੁੰਦੇ ਰਹੇ ਅਖੀਰ ਸਰਸੇ ਆ ਕੇ ਘਿਰ ਗਏ। ਠੀਕ ਹੈ। ਸਰਸੇ ਆ ਨੇ ਕਿਹਾ ਇੱਥੇ ਬਹਿ ਜਾਓ, ਤੁਹਾਡਾ ਵਾਰਸ ਕੋਈ ਨਹੀਂ ਹੈ ਸਵਾਏ ਰੱਬ ਦੇ। ਸਹੀ ਹੈ। ਅਤੇ ਪਿੱਛੋਂ ਕਾਫਲਾ ਆ ਰਿਹਾ, ਉਹਦੇ ਨਾਲ ਭੇਜਾਂਗੇ ਸਾਨੂੰ। ਮਜਬੂਰੀ ਸਾਨੂੰ ਫਿਰ ਬਹਿਣਾ ਪੈ ਗਿਆ। ਹਾਂਜੀ। 6 ਦਿਨ ਉੱਥੇ ਭੁੱਖ ਕੱਟੀ। ਅੱਛਾ। 6 ਦਿਨ ਪਿੱਛੇ ਕੱਟੀ। 12 ਦਿਨ 9 ਦਿਨ 9 ਦਿਨ ਪਿੱਛੇ ਕੱਟੀ, 6 ਦਿਨ ਉੱਥੇ ਕੱਟੀ। 6ਵੇਂ ਦਿਨ ਉਹ ਕਾਫਲਾ ਰਲਿਆ, ਫਿਰ ਲਿਆ ਕੇ ਮੰਡੀ ਸਾਹਿਬ ਵਾਲੀ ਘੇਰਦੇ। 6 ਦਿਨ ਉੱਥੇ ਬੈਠੇ ਰਹੇ, ਉੱਥੇ ਵੀ 6 ਦਿਨ ਭੁੱਖ। ਮੰਡੀ ਸਾਹਿਬ ਵਾਲੀ ਦੇ ਅੱਗੇ ਫਿਰ ਅਸੀਂ ਪਾਕਿਸਤਾਨ ਦੀ ਫੌਜ ਰਲੀਏ, ਫਿਰ ਅਸੀਂ ਪਾਕਿਸਤਾਨ ਆਈਏ। ਆਪਣੇ ਸਾਰੇ ਜੀ ਆ ਗਏ ਸਨ ਉੱਥੋਂ? ਸਾਡੇ ਬਾਲਦ ਸਾਹਿਬ ਸ਼ਹੀਦ ਹੋ ਗਿਆ, ਇੱਕ ਚਾਚੀ ਸ਼ਹੀਦ ਹੋ ਗਈ। ਉਹਨਾਂ ਨੇ ਸਿੱਖਾਂ ਨੇ ਕੀ ਸ਼ਹੀਦ ਕੀਤੀ ਉੱਥੇ ਪਿੰਡ ਦੇ ਵਿੱਚ ਹੀ? ਉਹ ਡਸਕੇ 'ਚ। ਡਸਕੇ ਦੇ ਵਿੱਚ ਜੀ। ਅਤੇ ਆਪਣਾ ਜਿਹੜਾ ਪਿੰਡ ਸੀ ਤੁਹਾਡਾ ਜੀ, ਉਸ ਪਿੰਡ ਦੇ ਵਿੱਚ ਜਦੋਂ ਤੁਸੀਂ ਉੱਥੇ ਰਹਿਣ ਸਹਿਣ ਸੀ ਤੁਹਾਡਾ ਜੀ, ਕਹਿੰਦਾ ਰਹਿਣ ਸਹਿਣ ਸੀ ਬੜਾ ਅੱਛਾ ਤਾ? ਸਾਡਾ ਪਿੰਡ ਸਾਰਾ ਇੱਕੋ ਹੀ ਦਾਦੀ ਦੀ ਔਲਾਦ ਸੀ। ਇੱਕ ਦਾਦੇ ਦੀ ਔਲਾਦ ਸੀ? ਜਿੰਨੇ ਵੀ ਰਾਜਪੂਤ ਸੀ ਨਾ, ਹਾਂਜੀ, ਸਾਰੇ ਇੱਕ ਦਾਦੇ ਦੀ ਔਲਾਦ ਸੀ। ਸਹੀ ਹੈ। ਉੱਥੇ ਕਿਸੇ ਨੇ ਝਗੜਾ ਨਹੀਂ, ਕੁਛ ਨਹੀਂ ਹੁੰਦਾ, ਥੋੜ੍ਹੀ ਬਹੁਤੀ ਲੜਾਈ ਦਾ ਤੈਨੂੰ ਪਤਾ ਚਲੋ ਹੋ ਜਾਂਦੀ ਹੈ, ਹੁੰਦੀ ਰਹਿੰਦੀ ਹੈ। ਜਿਹੜੇ ਹਿੰਦੂ ਸਿੱਖ ਤੁਹਾਡੇ ਪਿੰਡ 'ਚ ਆਉਂਦੇ ਹਨ, ਤੁਹਾਡਾ ਲੈਣ ਦੇਣ ਹੋਣਾ ਉਹਨਾਂ ਦੇ ਨਾਲ ਜੀ? ਅਤੇ ਕਿਸ ਤਰ੍ਹਾਂ ਦਾ ਕੋਈ ਲੈਣ ਦੇਣ ਸੀ? ਕੁਛ ਆਖਦਾ ਲੈਣ ਦੇਣ ਉਹਨਾਂ ਨੇ ਸਿੱਖਾਂ ਦਾ ਬੜਾ ਅੱਛਾ ਤਾ ਲੋਕਾਂ ਦਾ, ਜਦ ਤਾਂ ਪੈਂਦੇ ਚੁੜੀਏ ਮੂਜਦੇ ਸੀ, ਅੱਗੇ ਆਉਂਦੇ ਨਹੀਂ ਸੀ ਉਹ, ਫਿਰ ਤੈਨੂੰ ਪਤਾ ਹਕੂਮਤ ਲੱਗ ਗਈ ਉਹਨਾਂ ਦੇ ਨਾਲ, ਸਾਡੇ ਕੋਲ ਅਸਲਾ ਕੋਈ ਨਹੀਂ ਸੀ, ਸਾਡੀ ਬੇਵਾਹ ਹੋ ਗਈ। ਆਪਣੇ ਜਦੋਂ ਤੁਸੀਂ ਉੱਥੋਂ ਆ ਗਏ ਹੋ ਜੀ, ਫਿਰ ਕਦੇ ਪਿੰਡ ਗਏ ਹੋ ਆਪਣੇ? ਨਹੀਂ ਗਏ। ਨਹੀਂ ਗਏ? ਸਾਡਾ ਉੱਥੇ ਸੀਰੇ ਕੋਈ ਨਹੀਂ ਹੁਣ, ਦਿਲ ਕਰਦਾ ਨਾ ਬੰਦਾ ਜਾਣ, ਦਿਲ ਤਾਂ ਖੈਰ ਹਾਲੇ ਵੀ ਉਹ ਸਾਹਮਣੇ ਹੈ ਪਿੰਡ। ਅੱਛਾ। ਬਹਰਹਾਲ ਉੱਥੇ ਸਾਡਾ ਵਾਕਫ ਵੀ ਕੋਈ ਨਹੀਂ ਹੈ, ਚੂੜੇ ਸੀ ਉਹ ਨਿਕਲ ਗਏ ਸੀ, ਬਾਕੀ 'ਚ ਹੋਰ ਮੁਸਲਮਾਨ ਥੇ, ਕਿਮਿਆਰ ਮੁਸਲਮਾਨ ਥੇ, ਮਰਾਸੀ ਮੁਸਲਮਾਨ ਥੇ, ਜਿੰਨੇ ਵੀ ਕੰਮੀ ਥੇ ਉਹ ਸਾਡੇ ਨਾਲ ਆ ਗਏ ਸੀ। ਉਸੇ ਕਿਹਦੇ ਕੋਲ ਜਾਣਾ? ਉਹ ਕਤਲੋ ਗਾਰਤ ਜਿਹੜੀ ਤੁਸੀਂ ਆਪਣੀ ਅੱਖਾਂ ਦੇ ਨਾਲ ਵੇਖੀ ਹੈ ਸਾਰੀ, ਫਿਰ ਹਾਂ ਮੈਂ ਕਤਲੋ ਗਾਰਤ ਜਿਹੜੀ ਹੋਈ ਹੈ ਸਾਰੀ ਬੜੀ ਅੱਛੀ ਤਰ੍ਹਾਂ ਗਈ ਸੀ।
ਸੜਕਾਂ ਤੇ ਲਾਸ਼ਾਂ ਪਈਆਂ ਨੇ, ਆਪ ਵਿੱਚ ਜਾਂਦੇ ਰਹੇ ਦੇਖਣ ਦਾ ਕਿਵੇਂ, ਆਪ ਵਿੱਚ ਜਾਂਦੇ ਰਹੇ ਜਿੰਨੇ ਜੋਗੇ ਸੀ ਮਗਰੋਂ ਲਲਕਲਾ ਮਾਰਨ ਜੋਗੇ ਤਾਂ ਸਹੀ ਨਾ ਮਾਮਾ ਬੱਚੇ ਹੀ ਦੇ, ਤੇ ਹਰ ਲੜਾਈ ਦੇ ਵਿੱਚ ਜਾਂਦੇ ਰਹੇ। ਅੱਛਾ ਹੈ ਇੱਥੇ ਮੈਂ ਉਰੇ ਖੜਾ, ਇੱਥੇ ਗੋਲੀਆਂ ਕਰਦੀਆਂ ਰਹੀਆਂ ਨਾ, ਐਂ ਸਿਰ ਦੇ ਉੱਪਰ ਹੀ ਲੰਘਦੀਆਂ ਰਹੀਆਂ ਨਾ, ਉਹ ਰੱਬ ਰੱਖਣ ਵਾਲਾ ਕੋਈ ਮੇਰੇ ਉੱਪਰ ਦੀ ਲੰਘ ਕੇ ਜਾ ਕੇ ਬੰਦੇ ਮਾਰੇ ਨਾ। ਅੱਛਾ ਉੱਪਰ ਦੀ ਕੁੜੀਆਂ ਨੇ ਜਾ ਕੇ ਊਠ ਖੜਾ ਊਠ ਮਾਰਿਆ ਮੇਰੇ ਇੱਥੋਂ, ਧੂੜ ਪੱਟੀ ਹੈ ਗੋਲੀ ਨੇ ਫਿਰ ਨੂੰ ਮੂੰਹ ਨੂੰ ਪਈ ਹੈ ਧੂੜ। ਅੱਛਾ ਉਹ ਤਾਂ ਬਖਸ਼ੀ ਹੈ ਸਾਰਾ, ਉਸ ਵਕਤ ਮਰਨ ਤੋਂ ਅਸੀਂ ਨਹੀਂ ਡਰਦੇ। ਅੱਛਾ ਸਾਨੂੰ ਮਰਨ ਦੀ ਕੋਈ ਪਰਵਾਹ ਨਹੀਂ ਸੀ, ਕਿਉਂ ਇਹ ਸਾ ਵੀ ਹੁਣ ਨਾ ਮਰੇ ਘੜੀ ਮਰੇ, ਘੜੀ ਨੂੰ ਮਰੇ ਕੱਲ੍ਹ ਮਰੇ, ਕੱਲ੍ਹ ਨਾ ਮਰੇ ਪਰਸੋਂ ਮਰੇ। ਤੁਹਾਡੇ ਵਾਲਾ ਸਾਹਿਬ ਜਿਹੜੇ ਸਰ, ਉਹ ਤੁਹਾਡੇ ਸਾਹਮਣੇ ਉਹਨਾਂ ਨੇ ਸ਼ਹੀਦ ਕੀਤਾ ਸੀ ਉਹਨਾਂ ਨੂੰ ਜੀ, ਉਹਦੇ ਇੱਥੇ ਲੱਗਿਆ ਤਾਂ ਗ੍ਰਨੇਡ ਇੱਥੇ ਇੱਕ, ਇੱਥੇ ਨਮਾਜ਼ ਪੜ੍ਹ ਰਹੇ ਤੇ। ਅੱਛਾ ਸ਼ਾਮ ਦੀ ਬਸ ਉਹਨਾਂ ਕੋਲ ਗ੍ਰਨੇਡ ਸੀ ਨਾ ਫੌਜੀਆਂ ਕੋਲ, ਹਾਂਜੀ ਦੋ ਗ੍ਰਨੇਡ ਇੱਕ ਇੱਥੇ ਲੱਗਿਆ ਆ ਜੋੜ 'ਚ, ਇੱਕ ਇੱਥੇ ਲੱਗਿਆ ਅੱਡੋ ਅੱਡੇ ਮਾਰਿਆ। ਕੋਈ ਦਵਾਈ ਨਾ ਕੋਈ ਦਵਾਈ ਉੱਥੇ ਸੀ ਨਾ ਕੋਈ ਕਰ ਸਕਦੇ ਸੀ, ਬਾਈ ਨੇ ਪਿਆ ਰਿਹਾ। ਅੱਛਾ ਬਾਈ ਭਿੰਦ ਨੂੰ ਅੱਲਾ ਨੂੰ ਪਿਆਰਾ ਹੋਇਆ ਫਿਰ ਉੱਥੇ ਦਫ਼ਨ ਕਰ ਦਿੱਤਾ ਸੀ ਜੀ, ਉੱਥੇ ਕਿਹੜਾ ਜਨਾਜ਼ਾ ਕਰਾਇਆ ਕਿਸੇ ਨੇ, ਮੌਲਵੀ ਨੇ ਕਿਹਾ ਜਨਾਜ਼ਾ ਨਹੀਂ ਹੋ ਸਕਦਾ ਇਹ ਸ਼ਹੀਦ ਹੋ ਗਿਆ ਜੀ ਦਾ ਵਜੋਂ। ਸਹੀ ਹੈ ਚਾਚੀ ਜੀ ਸਾਡੀ, ਉਹਦੇ ਜ਼ਖਮ ਕੋਈ ਨਹੀਂ ਸਾ ਅਤੇ ਉਹਦਾ ਇੱਥੋਂ ਹੇਠਾਂ ਲੱਤਾਂ ਹੀ ਮਾਰੀਆਂ ਗਈਆਂ ਸੀਗੀਆਂ, ਭਾਈ ਸਾਹਿਬ ਮੇਰਾ ਚਾਚੇ ਦਾ ਪੁੱਤ ਤਾਏ ਦਾ ਪੁੱਤ ਉਹਦਾ ਇੱਥੋਂ ਲੈ ਕੇ ਇੰਨਾ ਥਾਂ ਗੋਸ਼ਤੀ ਉੱਡ ਗਿਆ ਗ੍ਰਨੇਡ ਨਾਲ, ਗ੍ਰਨੇਡ ਨਾਲ। ਬਾਕੀ ਜਿੰਨਾ ਦਾ ਖੂਹ ਦੇਖਿਆ ਲੱਗਿਆ ਤਾ ਜਿੰਨਾ ਨੇ ਲਾਇਆ, ਹਾਂਜੀ ਕਿਸੇ ਵਕਤ ਡੇਢਾ ਮੋਟਾ ਪੱਥਰ ਰਾਤੋ ਰਾਤ ਲਾ ਕੇ ਪਾਣੀ ਕੱਢ ਵੀ ਦੇ। ਸਹੀ ਹੈ ਅਤੇ ਇੱਕ ਬੰਦਾ ਦੇਖਿਆ 13ਵੇਂ ਮਹੀਨੇ ਪੈਦਾ ਹੋਇਆ, ਉਹ ਵੀ ਦੇਖਿਆ ਜਿਹੜੀ ਲੰਮੀ ਉਮਰ ਦੇ 13ਵੇਂ ਮਹੀਨੇ ਪੈਦਾ ਹੋਇਆ, 13ਵੇਂ ਮਹੀਨੇ ਪੈਦਾ ਹੋਇਆ, ਸੋਹਣਾ ਬੜਾ ਇਹ ਉੱਥੇ ਨਾਭੇ ਜਾ ਕੇ ਨੌਕਰ ਹੋ ਗਿਆ। ਉਹ ਰਾਜੇ ਨੇ ਜਿੱਥੇ ਦੇਖਿਆ ਬੜਾ ਸੋਹਣਾ ਜਵਾਨ ਹੈ, ਉਹਨੇ ਕਿਹਾ ਅਨਾਇਤ ਖਾਂ ਦਾ ਨਾਮ, ਅਨਾਇਤ ਖਾਂ ਸਿਰਫ 2 ਘੰਟੇ ਮੇਰੀ ਕਚਹਿਰੀ ਜਾ ਜਾ ਕਰ, ਜਾ ਕੇ ਆਪਣਾ ਲੰਮਾ ਪੈ ਜਾ ਕਰ, ਕੋਈ ਸਾਨੂੰ ਮੁਸ਼ਕਲ ਕੋਈ ਨਹੀਂ ਹੈ ਨਾ ਕੋਈ ਪਹਿਰਾ ਨਾ ਕੁਛ। ਰਸਤੇ 'ਚ ਕਿਸੇ ਨੇ ਕੋਈ ਤੁਹਾਡੇ ਨਾਲ ਕੋਈ ਮਦਦ ਵੀ ਕਿਸੇ ਕੀਤੀ ਹੈ ਕਿ ਨਹੀਂ ਕੀਤੀ ਕਿਸੇ ਨੇ? ਨਹੀਂ ਕਿਸੇ ਨਹੀਂ ਨਾ, ਬਸ ਅੱਲਾਹ ਤਵੱਕਲ ਹੀ ਆਏ ਹੋ ਜਾ। ਉਹ ਜਦੋਂ ਤੁਹਾਨੂੰ ਵਕਤ ਯਾਦ ਆਉਂਦਾ ਵਕਤ ਤਾਂ ਉਹ ਤਾਂ ਨਹੀਂ ਭੁੱਲ ਸਕਦੇ ਜੀ, ਭੁੱਲਦੇ ਤਾਂ ਨਹੀਂ, ਤਾਂ ਤੁਹਾਡੀ ਕੀ ਕਫੀਅਤ ਹੁੰਦੀ ਹੈ? ਉਹ ਵਕਤ ਤਾਂ ਸਾਡੇ ਸ਼ੀਸ਼ਾ ਸਾਹਮਣੇ ਹੈ, ਜਦ ਕੋਈ ਪੁੱਛੇ ਜਾਵੇ ਸਾਡੇ ਯਾਦ ਹੈ, ਅੱਖਾਂ 'ਚ ਆਂਸੂ ਆ ਜਾਂਦੇ ਨੇ ਫਿਰ। ਬਿਲਕੁਲ ਚਲੋ ਬੜੀ ਮਿਹਰਬਾਨੀ ਬਾਬਾ ਜੀ ਤੁਹਾਡੀ, ਉਹ ਨਮਾਜ਼ ਪੜ੍ਹਨੀ ਫਿਰ ਕਦੀ ਸਹੀ ਇਨਸ਼ਾਅੱਲਾ।